ਇੱਕ ਬੰਦਾ ਨਾ ਆਪਣੇ ਪੀਰਾਂ ਕੋਲ ਗਿਆ, ਜਾ ਕਹਿਣ ਲੱਗਾ ਮੇਰੇ ਮੁਰਸ਼ਿਦ, ਮੇਰੇ ਪੀਰ ਸਾਹਿਬ, ਮੇਰੇ ਸਰਕਾਰ, ਮੇਰਾ ਦਿਲ ਕਰਦਾ ਹੈ ਕਿ ਮੈਂ ਮਦੀਨੇ ਵਾਲੇ ਆਕਾ ਦੀ ਜ਼ਿਆਰਤ ਕਰਾਂ, ਮੈਨੂੰ ਕਮਲੀ ਵਾਲੇ ਦਾ ਦੀਦਾਰ ਹੋ ਜਾਵੇ, ਅਤੇ ਮੈਨੂੰ ਦੀਦਾਰ ਨਹੀਂ ਹੁੰਦਾ, ਬੜੀਆਂ ਦੁਆਵਾਂ ਕਰਦਾ। ਅਤੇ ਉਹਦੇ ਪੀਰ ਸਾਹਿਬ ਕਹਿਣ ਲੱਗੇ, ਬੇਲੀਆ ਤੂੰ ਇਸ ਤਰ੍ਹਾਂ ਕਰੀ ਨਾ, ਥੋੜ੍ਹੇ ਦਿਨਾਂ ਬਾਅਦ ਆਈ ਅਤੇ ਰੋਟੀ ਘਰੋਂ ਖਾ ਕੇ ਨਾ ਹੀ ਮੇਰੇ ਕੋਲ ਆ ਕੇ ਖਾਈ। ਉਹ ਗਿਆ ਪੀਰ ਸਾਹਿਬ ਦੀ ਆਪਣੇ ਪੀਰੋ ਮੁਰਸ਼ਿਦ ਦੀ ਦਾਵਤ 'ਤੇ, ਅਤੇ ਗਰਮੀ ਦਾ ਮੌਸਮ ਹੋਵੇ ਅਤੇ ਆਪਨੇ ਉਹਨੂੰ ਨਾ ਮੱਛਲੀ ਖਿਲਾਈ, ਗਰਮੀ, ਸਖਤ ਗਰਮੀ ਵਿੱਚ ਮੱਛਲੀ ਖਿਲਾਈ, ਉੱਪਰੋਂ ਮੱਛਲੀ ਦੇ ਵਿੱਚ ਨਮਕ ਵੀ ਤੇਜ਼, ਆਪਨੇ ਨਾ ਖਿਲਾ ਕੇ ਪਾਣੀ ਵੀ ਨਹੀਂ ਦਿੱਤਾ। ਫਿਰ ਮੈਂ ਜਾ ਫਲਾਣੇ ਕਮਰੇ 'ਚ ਜਾ ਕੇ ਆਰਾਮ ਕਰ, ਅੰਦਰ ਵਾੜ ਕੇ ਨਾ ਕਮਰੇ ਖਾਦਮ ਨੂੰ ਕਿਹਾ ਬਾਹਰੋਂ ਕੁੰਡੀ ਲਾ ਦੇ, ਬਾਹਰੋਂ ਕੁੰਡੀ ਲਗਾ ਦਿੱਤੀ, ਉਹ ਅੰਦਰ ਪਾਣੀ ਵੀ ਕੋਈ ਨਹੀਂ ਪੀਤਾ, ਮੱਛਲੀ ਖਾਧੀ। ਸੁਬਾਹ ਨੂੰ ਦਰਵਾਜ਼ਾ ਖੁੱਲ੍ਹਿਆ ਨਾ, ਜਿਸ ਤਰ੍ਹਾਂ ਹੀ ਦਰਵਾਜ਼ਾ ਖੁੱਲ੍ਹਿਆ, ਦੌੜ ਕੇ ਪਾਣੀ ਦੀ ਤਰਫ ਗਿਆ ਅਤੇ ਪਾਣੀ ਰੱਜ ਕੇ ਪੀਤਾ ਅਤੇ ਫਰਮਾਨ ਲੱਗੇ, ਹਾਂ ਬੇਲੀਆ ਦੱਸ। ਅਰਜ਼ ਕੀਤੀ, ਸੋਹਣਿਆ ਮੈਂ ਤਾਂ ਤੁਹਾਨੂੰ ਕਿਹਾ ਸੀ ਸਰਕਾਰ ਦਾ ਦੀਦਾਰ ਕਰਨਾ ਹੈ, ਤੁਸੀਂ ਮੈਨੂੰ ਸਾਰੀ ਰਾਤੀ ਪਿਆਸਾ ਰੱਖਿਆ। ਫਰਮਾਨ ਲੱਗੇ, ਸਾਰੀ ਰਾਤ ਤੈਨੂੰ ਨਜ਼ਰ ਕੀ ਆਇਆ, ਸਾਰੀ ਰਾਤ ਕੀ ਵੇਖਿਆ ਖਾਬ 'ਚ? ਕਹਿੰਦਾ, ਹਜ਼ੂਰ ਮੈਂ ਜਿੱਧਰ ਵੀ ਵੇਖਦਾ ਸੀ ਮੈਨੂੰ ਦਰਿਆ ਨਜ਼ਰ ਆਉਂਦਾ ਸੀ, ਮੈਂ ਜਿੱਧਰ ਵੇਖਦਾ ਪਾਣੀ ਦਾ ਤਲਾਬ ਨਜ਼ਰ ਆਉਂਦਾ, ਹਜ਼ੂਰ ਮੈਂ ਜਿੱਧਰ ਵੇਖਦਾ ਪਾਣੀ ਪਾਣੀ ਨਜ਼ਰ ਆਉਂਦਾ। ਆਪਨੇ ਫਰਮਾਇਆ, ਪਾਣੀ ਦੀ ਤੜਪ ਸੱਚੀ ਸੀ ਨਾ, ਅਤੇ ਪਾਣੀ ਦੀਦਾਰ ਕਰਾ ਗਿਆ, ਤੂੰ ਕਮਲੀ ਵਾਲੇ ਆਖਾਂ ਦੀ ਤੜਪ ਸੱਚੀ ਰੱਖ, ਜੇ ਪਾਣੀ ਦੀਦਾਰ ਕਰਾ ਸਕਦਾ ਤਾਂ ਪਿਆਰੇ ਆਖਾਂ ਵੀ।